सत श्री अकाल प्यारे विद्यार्थियों, मैं सिमरनजीत सिंह तुहाडा सारिआं दा स्वागत करदा जी अपनी इस ऑनलाइन जमात विच, जिस विच अज आपां पढ़ांगे जी साडी जो 12वीं जमात वाली पुस्तक है पंजाबी साहित दर्पण भाग दूजा। सो इस पुस्तक दे विच अपनी विच एक पाठ दे रखिआ जी जिहदा नाम है संत राम उदासी। सो आपां एक प्रसिद्ध इनकलाबी कवि संत राम उदासी जी बारे पढ़ांगे। भाव की है कि अपनी जो ये पुस्तक है ये संत राम उदासी जीआं इन्हां दीआं दो कवितावां दे रखियां। सो पहली कविता जिहड़ी जिहदा सिरलेख है चूड़ियां दा होका। होका दिंदे आ ना जिहड़े वणजारे लोग आउंदे आ जां कोई समान चीज़ां वस्तुआं वेचण वाले जिहड़े आउंदे आ तां उह पिंड दे विच होका दिंदे आ गली गली दे विच जाके चूड़ियां दा होका। सो इत्थे एक वणजारा जो है वह चूड़ियां वेचण वाला वंगा वेचण वाला एक वणजारा है जो होका दे रहा है। सब तो पहले ये पूरी कविता नूं मैं पढ़दा, इसका वाचन करदा, तुसीं ध्यान नाल सुनना है विद्यार्थी इस गल नूं, नाले तां शब्दावली तुहानूं पता लगे भी किवें आपां पढ़नी है, कविता पढ़न दा तरीका भी थोड़ा जिहा पता लगेगा, ते उहदे नाल नाल कुछ क गल्लां आपां नूं पहलां समझ भी आ जाणगीआं, कवि दे कुछ क भाव अपनी पकड़ दे विच आ जाणगे। साडी बीह विच चूड़ियां दा होका देई ना वीरा बन जा रहा, साडे पिंडां च तां सौण च वी सोका सोका वे वीरा बन जा रहा, देहलियां च बैठी मेरे वीर दी मकान वे आईआं कुड़मत्तां मेरी भाभी नूं वरान वे, जिहदे चावां दा वे हो गया ई टोका टोका वे वीरा बन जा रहा, तियां दा त्यौहार पाईआं सिर ते मनाई दा ऐवें साथों वंगा कोलों गुट नहीं भनाई दा, तू की जानदा है भले आवे लोका लोका वे वीरा बन जा रहा, राठा दी नू रोज़ रत्ता चूड़ा छिणका के वे जान जान लंघे साडी बीही नू चिड़ा के वे, लथे उहदा वी सुहाग दा वे कोका कोका वे वीरा बन जा रहा, फिर साडे पिंडा चों निराशा ना तू जाएगा चूड़ियां दे नाल जदों चाकू भी लियाएगा, असी पाड़ना कानून दा वे खोखा खोखा वे वीरा बन जा रहा। सो ये जिहड़ी कविता है इस कविता दे विच एक मुटियार वणजारे नूं संबोधन कर रही है, एक मुटियार है जो वणजारे नूं संबोधन करदी है। ये जिहड़ी कविता इस संघर्ष नूं लै के लिखी गई है, गुलामी दे विरुद्ध जिहड़ा संघर्ष है ना उस नूं लै के लिखी गई है, गुलामी दे विरुद्ध संघर्ष नूं लै के लिखी गई है इस ये कविता जिहड़ी एक मुटियार वल्लों एक वणजारे नूं संबोधन है जी। तो ये गल तुसी शुरू दे विच जिवें तुसी इस दे भाव अर्थ करने होण तां तुसी ये गल्लां बोल सकते हो, लिख सकते हो, भी कह सकते हो कि यह कविता है जिहड़ी ये गुलामी दे विरुद्ध संघर्ष नूं लैके लिखी गई है, भाव इस कविता दा विशा है जिहड़ा वह संघर्षी घोल है जिदे विच एक मुटियार एक वणजारे नूं संबोधन कर रही है। वणजारा जो है वह चूड़ियां वेचण आया होया है, चूड़ियां वंगा तुसी लिख सकते हो शब्द वंगा, उस नूं संबोधन करदी है उसदे वह दसेगी अगे अगे तुहाडे मन दे विच इस कविता दे विच जिहड़ी कहानी है वह नाल नाल बनदी जाऊगी। इस कविता दे विचली कहानी गुलामी नूं उह मतलब सहण नहीं करना चाहुंदी ते अंत दे विच उह आजाद होण वास्ते भी कहिंदी है, मतलब जिहड़ा गुलामी वाला कानून है उस नूं उस दे वरके नूं पढ़न वास्ते भी कहिंदी है। सो सब तो पहलां गल करदे आपां की कहिंदा जिहड़ी पहली लिखियां होईयां सतरां, साडी बीही विच चूड़ियां दा होका देई ना वीरा बन जा रहा। एक मुटियार जो है उसनू वणजारे नू संबोधन करदी है कि हे वीरा वणजारिया तू साडी बीही बीही तो भाव हुंदा है गली। शब्दां दे अर्थ याद रखोगे तां कविता होर सोहणे ढंग नाल तुसी इस दे अर्थ कर सकोगे, किवें दा भी प्रश्न आ जाए तुहाडा गलत नहीं होगा, तुसीं वधिया सोहणे तरीके नाल लिख सकोगे। साडी बीही विच चूड़ियां दा होका देई ना वीरा बन जा रहा, एक मुटियार उस वणजारे नूं संबोधन करदी हुई कह रही है कि साडी गली दे विच चूड़ियां वेचण दा होका ना दे, चूड़ियां वेचण दा होका, साडे पिंडां च तां सौण च वी सोका सोका वे वीरा बन जा रहा, साडे पिंडां दे विच तां सौण दे महीने भी सोका रहि जांदा है, सोका तो भाव हुंदा मीह दी घाट होवे, जिथे जदों मीह ना पवे तां उदों की हो जांदा जी, उदों पाणी है जिहड़ा सुक जांदा है,
ਜਿਹੜਾ ਧਰਤੀ ਦੇ ਵਿਚਲਾ ਵੀ ਪਾਣੀ ਸੁੱਕਣਾ ਸ਼ੁਰੂ ਕਰ ਦਿੰਦਾ ਅਤੇ ਜਿਹੜੇ ਹੋਰ ਤਲਾਬ ਨਦੀਆਂ ਉਹਨਾਂ ਦਾ ਪਾਣੀ ਵੀ ਸੁੱਕ ਜਾਂਦਾ। ਉਸ ਤੋਂ ਬਣਿਆ ਸ਼ਬਦ ਸੋਕਾ, ਕਹਿਣ ਦਾ ਭਾਵ ਜਦੋਂ ਮੀਂਹ ਨਾ ਪੈਣ ਦੀ ਕਿਰਿਆ ਹੋਵੇ, ਮੀਂਹ ਨਾ ਪਵੇ ਤਾਂ ਉਸਨੂੰ ਕਿਹਾ ਜਾਂਦਾ ਸੋਕਾ। ਕੀ ਕਹਿੰਦੀ ਹੈ ਮੁਟਿਆਰ, ਸਾਡੇ ਪਿੰਡਾਂ 'ਚ ਤਾਂ ਸਾਉਣ 'ਚ ਵੀ ਸੋਕਾ, ਸਾਡੇ ਪਿੰਡਾਂ ਦੇ ਵਿੱਚ ਤਾਂ ਸਾਉਣ ਦੇ ਵਿੱਚ ਵੀ ਸੋਕਾ ਰਹਿੰਦਾ। ਸਾਉਣ ਦੇ ਮਹੀਨੇ ਤਾਂ ਕਿੰਨਾ ਮੀਂਹ ਪੈਂਦਾ, ਕਿੰਨੀ ਬਰਸਾਤ ਹੋ ਜਾਂਦੀ ਹੈ, ਉਦੋਂ ਵੀ ਸੋਕਾ ਰਹਿੰਦਾ। ਕਹਿਣ ਦਾ ਭਾਵ ਕੀ ਹੈ ਕਿ ਜਦੋਂ ਖੁਸ਼ਹਾਲੀ ਵਾਲੇ ਦਿਨ ਹੁੰਦੇ ਆ ਉਦੋਂ ਵੀ ਸਾਡੇ ਪਿੰਡ ਦੇ ਵਿੱਚ ਖੁਸ਼ਹਾਲੀ ਨਹੀਂ ਹੁੰਦੀ। ਸੋਕਾ ਵੀ ਵੀਰਾ ਬਣ ਜਾ ਰਿਹਾ, ਉਸ ਵਣਜਾਰੇ ਵੀਰ ਨੂੰ ਸੰਬੋਧਨ ਕਰਦੀ ਹੈ। ਦਿੱਲੀਆਂ 'ਚ ਬੈਠੀ ਮੇਰੇ ਵੀਰ ਦੀ ਮਕਾਨ ਵੇ, ਆਈਆਂ ਕੁੜਮੱਤਾਂ ਮੇਰੀ ਭਾਬੀ ਨੂੰ ਵਰਾਣ ਵੇ। ਦਿੱਲੀਆਂ ਭਾਵ ਕੀ ਹੁੰਦਾ, ਜਿਹੜਾ ਘਰ ਦੇ ਅੰਦਰ ਬਾਹਰ ਜਿਹੜਾ ਹੁੰਦਾ, ਇਹਨੂੰ ਕਿਹਾ ਜਾਂਦਾ ਅੰਦਰ ਬਾਹਰ। ਦਿੱਲੀ ਜਿਹੜਾ ਘਰ ਦਾ ਮੇਨ ਮੁੱਖ ਦਰਵਾਜ਼ਾ ਹੁੰਦਾ ਜਿਹੜਾ, ਉਸਦੇ ਅੰਦਰ ਬਾਹਰ ਵਾਲਾ, ਉਸਨੂੰ ਦਿੱਲੀ ਕਿਹਾ ਜਾਂਦਾ। ਦਿੱਲੀਆਂ 'ਚ ਬੈਠੀ ਮੇਰੇ ਵੀਰ ਦੀ ਮਕਾਨ ਵੇ, ਇਹ ਕਵਿਤਾ ਹੈ ਜਿਹੜੀ ਜਿਸ ਮੁਟਿਆਰ ਜੋ ਮੁਟਿਆਰ ਇਸ ਕਵਿਤਾ ਦੇ ਵਿੱਚ ਵਣਜਾਰੇ ਨੂੰ ਸੰਬੋਧਨ ਕਰ ਰਹੀ ਹੈ, ਉਸ ਮੁਟਿਆਰ ਦਾ ਭਰਾ ਹੈ ਜਿਹੜਾ, ਉਹ ਸੰਘਰਸ਼ ਕਰਦਾ ਉਹ ਆਪਣੀ ਜਾਨ ਗਵਾ ਬੈਠਦਾ। ਉਸਦਾ ਭਰਾ ਜਿਹੜਾ ਉਹ ਮਰ ਗਿਆ ਹੈ ਸੰਘਰਸ਼ ਕਰਦਾ ਇਸ ਗੁਲਾਮੀ ਦੇ ਵਿਰੁੱਧ। ਇਹ ਜਿਹੜੇ ਭੈੜੇ ਕਾਨੂੰਨ ਨੇ ਜਿਹੜੇ ਇਹਨਾਂ ਦੇ ਹੱਥੇ ਚੜ੍ਹ ਗਿਆ ਉਹ, ਅਤੇ ਉਹ ਮਰ ਚੁੱਕਿਆ, ਕਹਿਣ ਦਾ ਭਾਵ। ਇਸ ਕਰਕੇ ਉਸਦੇ ਵੀਰ ਦੀ ਮਕਾਨ ਹੈ ਜਿਹੜੀ, ਉਹ ਦਿੱਲੀਆਂ ਦੇ ਵਿੱਚ ਬੈਠੀ ਹੋਈ ਹੈ, ਘਰ ਦੇ ਅੰਦਰ ਬਾਹਰ ਬੈਠੀ ਹੋਈ ਹੈ। ਮਕਾਨ ਤੋਂ ਭਾਵ ਹੁੰਦਾ ਵੀ ਜਦੋਂ ਕੋਈ ਮਰ ਜਾਂਦਾ ਹੈ ਤਾਂ ਮਰੇ ਹੋਏ ਅਤੇ ਇਕੱਠ ਹੋਣ ਦਾ ਭਾਵ, ਉਸਨੂੰ ਕਿਹਾ ਜਾਂਦਾ ਹੈ ਮਕਾਨ। ਇਕੱਠ ਹੋਣ ਦਾ ਭਾਵ, ਜਦੋਂ ਕੋਈ ਮਰ ਜਾਂਦਾ ਹੈ ਤਾਂ ਉਸ ਦੇ ਘਰ ਦੁੱਖ ਮਨਾਉਣ ਵਾਸਤੇ ਜਾਇਆ ਜਾਂਦਾ, ਉਸਨੂੰ ਕਿਹਾ ਜਾਂਦਾ ਹੈ ਮਕਾਨ। ਦਿੱਲੀਆਂ 'ਚ ਬੈਠੀ ਮੇਰੇ ਵੀਰ ਦੀ ਮਕਾਨ ਵੇ, ਉਹ ਮੁਟਿਆਰ ਕੀ ਕਹਿ ਰਹੀ ਹੈ ਵਣਜਾਰੇ ਨੂੰ, ਕਹਿੰਦੀ ਕਿ ਘਰ ਦੇ ਵਿੱਚ, ਮਤਲਬ ਘਰ ਦੀ ਡਿਉਢੀ ਹੈ ਜਿਹੜੀ, ਦਿੱਲੀ ਹੈ ਜਿਹੜੀ, ਉੱਥੇ ਮੇਰੇ ਭਰਾ ਦੀ ਮਕਾਨ ਬੈਠੀ ਹੋਈ ਹੈ। ਆਈਆਂ ਕੁੜਮੱਤਾਂ ਮੇਰੀ ਭਾਬੀ ਨੂੰ ਵਰਾਣ ਵੇ, ਅਤੇ ਮੇਰੀ ਭਾਬੀ ਨੂੰ ਤਸੱਲੀ ਦੇਣ ਵਾਸਤੇ, ਵਰਾਣ ਭਾਵ ਤਸੱਲੀ ਦੇਣ ਵਾਸਤੇ, ਤਸੱਲੀ ਦੇਣ ਵਾਸਤੇ ਕੁੜਮੱਤਾਂ ਆਈਆਂ ਹੋਈਆਂ। ਕੁੜਮੱਤਾਂ ਤੋਂ ਭਾਵ ਹੁੰਦਾ ਕੁੜਮਾਚਾਰੀ। ਹੁਣ ਜੇ ਤੁਸੀਂ ਕਹੋ ਸਰ ਕੁੜਮਾਚਾਰੀ ਨਹੀਂ ਸਮਝ ਆਇਆ, ਤਾਂ ਇਹਦਾ ਮਤਲਬ ਹੋਰ ਵੀ ਦੱਸ ਦਿੰਦਾ ਤੁਹਾਨੂੰ, ਇੱਕ ਹੋਰ ਯਾਦ ਰੱਖ ਲਿਓ ਤੁਸੀਂ। ਇਸ ਮੁਟਿਆਰ ਦੇ ਭਰਾ ਦੇ ਸਹੁਰਿਆਂ ਵੱਲੋਂ ਜਿਹੜੇ ਆਈਆਂ ਹੋਈਆਂ ਔਰਤਾਂ ਜਿਹੜੀਆਂ, ਉਸ ਨੂੰ ਕਿਹਾ ਜਾਂਦਾ ਕੁੜਮੱਤਾਂ। ਆਈਆਂ ਕੁੜਮੱਤਾਂ ਮੇਰੀ ਭਾਬੀ ਨੂੰ ਵਰਾਣ ਵੇ, ਮਤਲਬ ਇਸ ਕੁੜੀ ਦੀ ਭਾਬੀ ਦੇ ਪੇਕਿਆਂ ਵੱਲੋਂ ਜਿਹੜੀ ਆਈਆਂ ਵੀਆਂ ਔਰਤਾਂ ਜਿਹੜੀਆਂ ਇਕੱਠੀਆਂ ਹੋ ਕੇ, ਉਸ ਨੂੰ ਕਿਹਾ ਗਿਆ ਕੁੜਮੱਤਾਂ, ਉਸਦੇ ਭਰਾ ਦੇ ਸਹੁਰਿਆਂ ਵੱਲੋਂ ਅਤੇ ਇਹ ਉਸ ਕੁੜੀ ਦੀ ਭਾਬੀ ਦੇ ਪੇਕਿਆਂ ਵੱਲੋਂ। ਆਈਆਂ ਕੁੜਮੱਤਾਂ ਮੇਰੀ ਭਾਬੀ ਨੂੰ ਵਰਾਣ ਵੇ, ਜਿਹਦੇ ਚਾਵਾਂ ਦਾਵੇ ਹੋ ਗਿਆ ਏ ਟੋਕਾ, ਜਿਸ ਦੇ ਚਾਅ, ਜਿਸ ਦੀਆਂ ਸਧਰਾਂ, ਜਿਸ ਦੀਆਂ ਇਛਾਵਾਂ ਟੁਕੜੇ ਟੁਕੜੇ ਹੋ ਗਈਆਂ। ਉਸ ਕੁੜੀ ਦੀਆਂ ਇੱਛਾਵਾਂ ਜਿਹੜੇ, ਇਹ ਕੀ ਆ ਮਤਲਬ, ਇਸ ਕਵਿਤਾ ਦੇ ਵਿੱਚ ਜਿਹੜੀ ਮੁਟਿਆਰ ਹੈ ਜਿਹੜੀ ਵਣਜਾਰੀ ਨੂੰ ਸੰਬੋਧਨ ਕਰ ਰਹੀ ਹੈ, ਉਸ ਦਾ ਭਰਾ ਸੰਘਰਸ਼ੀ ਘੋਲ ਵਿੱਚ ਆਪਣੀ ਜਾਨ ਗਵਾ ਬੈਠਦਾ ਹੈ, ਅਤੇ ਉਸ ਦੀ ਭਾਬੀ ਨੂੰ ਚੁੱਪ ਕਰਾਉਣ ਵਰਾਣ ਵਾਸਤੇ, ਉਸ ਦੀ ਭਾਬੀ ਨੂੰ ਤਸੱਲੀ ਦੇਣ ਵਾਸਤੇ ਕੁੜਮੱਤਾਂ ਆਈਆਂ ਹੋਈਆਂ, ਉਸ ਦੇ ਵੀਰ ਦੇ ਸਹੁਰਿਆਂ ਵੱਲੋਂ ਔਰਤਾਂ ਆਈਆਂ ਹੋਈਆਂ, ਜਿਸ ਦੇ ਚਾਵਾਂ ਦਾ ਟੋਕਾ ਹੋ ਚੁੱਕਿਆ। ਕਹਿਣ ਦਾ ਭਾਵ ਉਸ ਦੇ ਵਿਚਾਰੀ ਦੇ ਸਾਰੇ ਚਾਹ ਮਰ ਚੁੱਕੇ ਹੈ, ਟੋਕਾ ਵੇ ਵੀਰਾ ਬਣ ਜਾ ਰਿਹਾ। ਤੀਆਂ ਦਾ ਤਿਉਹਾਰ ਭਾਈਆਂ ਸਿਰ 'ਤੇ ਮਨਾਈਦਾ, ਐਵੇਂ ਸਾਥੋਂ ਵੰਗਾਂ ਕੋਲ ਗੁੱਟ ਨਹੀਂ ਭਨਾਈਦਾ, ਤੂੰ ਕੀ ਜਾਣਦਾ ਏ ਭੱਲੇ ਆਵੇ ਲੋਕਾਂ, ਲੋਕਾਂ ਵੇ ਵੀਰਾ ਬਣ ਜਾ ਰਿਹਾ। ਕੀ ਕਹਿੰਦੀ ਆ ਮੁਟਿਆਰ ਵਣਜਾਰੇ ਨੂੰ ਕਿ ਤੀਆਂ ਦਾ ਤਿਉਹਾਰ ਹੈ ਜਿਹੜਾ ਭਾਈਆਂ ਦੇ ਸਿਰ 'ਤੇ ਮਨਾਈਦਾ, ਭਾਈਆਂ ਮਤਲਬ ਭਰਾਵਾਂ ਦੇ ਸਿਰ 'ਤੇ ਮਨਾਈਦਾ, ਐਵੇਂ ਸਾਥੋਂ ਵੰਗਾਂ ਕੋਲੋਂ ਗੁੱਟ ਨਹੀਂ ਭਨਾਈਦਾ। ਕਹਿਣ ਦਾ ਭਾਵ ਕੀ ਹੈ ਵੀ ਤੀਆਂ ਦੇ ਤਿਉਹਾਰ ਦਾ ਜਿਹੜਾ ਚਾਹ ਹੁੰਦਾ ਉਹ ਭਰਾਵਾਂ ਦੇ ਸਿਰ 'ਤੇ ਹੁੰਦਾ। ਜਦੋਂ ਕਿਸੇ ਭੈਣ ਦਾ ਭਰਾ ਹੀ ਨਾ ਰਹੇ ਤਾਂ ਉਦੋਂ ਉਹ ਵਿਚਾਰੀ ਉਹ ਚੂੜੀਆਂ ਪਾ ਕੇ ਐਵੇਂ ਸਾਥੋਂ ਵੰਗਾਂ ਕੋਲੋਂ ਗੁੱਟ ਨਹੀਂ ਭਨਾਈਦਾ। ਉਦੋਂ ਉਹਦੇ ਵਾਸਤੇ ਉਹ ਜਿਹੜੀਆਂ ਪਾਈਆਂ ਹੋਈਆਂ ਗੁੱਟ ਦੇ ਵਿੱਚ ਵੰਗਾਂ ਚੂੜੀਆਂ, ਉਹਨੂੰ ਦੁੱਖਦਾਈ ਲੱਗਦੀਆਂ, ਉਸਨੂੰ ਗੁੱਟ ਭੰਨਣ ਵਾਲੀਆਂ ਲੱਗਦੀਆਂ। ਅਤੇ ਜੇ ਉਸਦਾ ਭਰਾ ਜਿਉਂਦਾ ਹੁੰਦਾ ਤਾਂ ਉਹੀ ਵੰਗਾਂ, ਉਹੀ ਚੂੜੀਆਂ ਉਸਨੂੰ ਸੋਹਣੀਆਂ ਲੱਗਣੀਆਂ ਸੀ, ਉਸਨੂੰ ਵਧੀਆ ਲੱਗਣੀਆਂ ਸੀ, ਉਸਨੇ ਚਾਹ ਨਾਲ ਪਾਉਣੀਆਂ ਸੀ। ਹੁਣ ਉਹਦੇ ਸਾਰੇ ਚਾਹ ਇੱਛਾਵਾਂ ਜਿਹੜੀਆਂ ਉਹ ਖਤਮ ਹੈ। ਉਹ ਕਹਿੰਦੀ ਕਿ ਤੀਆਂ ਦੇ ਤਿਉਹਾਰ ਭਾਈਆਂ ਸਿਰ 'ਤੇ ਮਨਾਈਦਾ,
ਤੀਆਂ ਦਾ ਤਿਉਹਾਰ ਹੈ ਜਿਹੜਾ ਉਹ ਭਰਾਵਾਂ ਦੇ ਸਿਰ 'ਤੇ ਮਨਾਈਦਾ ਹੁੰਦਾ। ਜੇ ਭਰਾ ਹੋਣ ਤਾਂ ਤੀਆਂ ਦਾ ਤਿਉਹਾਰ ਹੈ ਜਿਹੜਾ ਉਹ ਵਧੀਆ ਲੱਗਦਾ ਮਨਾਉਣਾ। ਐਵੇਂ ਸਾਥੋਂ ਵੰਗਾਂ ਕੋਲੋਂ ਗੁੱਟ ਨਹੀਂ ਭਨਾਈਦਾ, ਪਰ ਜਦੋਂ ਭਰਾਈ ਨਾ ਹੋਵੇ ਤਾਂ ਉਦੋਂ ਉਹ ਗੁੱਟ ਦੇ ਵਿੱਚ ਪਾਈਆਂ ਹੋਈਆਂ ਵੰਗਾਂ ਚੂੜੀਆਂ ਨਾ ਉਹ ਵੀ ਭਾਰੀਆਂ ਲੱਗਦੀਆਂ, ਉਹ ਵੀ ਚੰਗੀਆਂ ਨਹੀਂ ਲੱਗਦੀਆਂ, ਉਹ ਵੀ ਭਾਰ ਲੱਗਦੀਆਂ ਇੱਕ ਤਰ੍ਹਾਂ ਦਾ, ਉਹ ਵੀ ਇਸ ਤਰ੍ਹਾਂ ਲੱਗਦੀਆਂ ਜਿਵੇਂ ਗੁੱਟ ਭੰਨ ਦਿੰਦੀਆਂ ਹੋਣ, ਗੁੱਟ ਤੋੜਦੀਆਂ ਹੋਣ। ਤੂੰ ਕੀ ਜਾਣਦਾ ਇਹ ਭਲਿਆ ਵੇ ਲੋਕਾਂ, ਵਣਜਾਰੀ ਨੂੰ ਕਹਿ ਰਹੀ ਹੈ ਕਿ ਹੇ ਭਲਿਆ ਲੋਕਾਂ ਤੂੰ ਕੀ ਜਾਣੇ ਇਹ ਲੋਕਾਂ ਵੇ ਵੀਰਾ ਬਣ ਜਾ ਰਿਹਾ। ਅੱਗੇ ਕੀ ਕਹਿੰਦਾ ਹੈ ਕਵੀ, ਰਾਠਾਂ ਦੀ ਨੂੰ ਰੋਜ਼ ਰੱਤਾ ਚੂੜਾ ਛਿਣਕਾ ਕੇ ਵੇ, ਜਾਣ ਜਾਣ ਲੰਘੇ ਸਾਡੀ ਬੀਹੀ ਨੂੰ ਚੜਾ ਕੇ ਵੇ, ਲੱਥੇ ਉਹਦਾ ਵੀ ਸੁਹਾਗ ਦਾ ਵੇ ਕੋਕਾ, ਕੋਕਾ ਵੇ ਵੀਰਾ ਬਣ ਜਾ ਰਿਹਾ। ਰਾਠਾਂ ਤੋਂ ਭਾਵ ਹੈ ਅਮੀਰ ਲੋਕ ਜਿਹੜੇ ਹੁੰਦੇ ਆ, ਰਾਠ ਭਾਵ ਅਮੀਰ, ਅਮੀਰਾਂ ਦੀ ਨੂੰਹ ਹੈ ਜਿਹੜੀ ਉਹ ਰੋਜ਼ ਚੂੜਾ ਛਿਣਕਾ ਕੇ ਜਾਣ ਜਾਣ ਲੰਘੇ ਸਾਡੀ ਬੀਹੀ ਨੂੰ ਚੜਾ ਕੇ ਵੇ। ਬੀਹੀ ਭਾਵ ਗਲੀ, ਮੁਟਿਆਰ ਹੈ ਜਿਹੜੀ ਉਹ ਵਣਜਾਰੇ ਨੂੰ ਸੰਬੋਧਨ ਕਰਦੀ ਹੋਈ ਕਹਿੰਦੀ ਹੈ ਕਿ ਅਮੀਰਾਂ ਦੀ ਨੂੰ ਰੋਜ਼ ਜਦੋਂ ਸਾਡੀ ਗਲੀ ਵਿੱਚੋਂ ਦੀ ਲੰਘਦੀ ਹੈ ਤਾਂ ਸਾਡੀ ਗਲੀ ਨੂੰ ਉਹ ਚਿੜਾ ਕੇ, ਕਿਸੇ ਨੂੰ ਮਤਲਬ ਕੀ ਹੁੰਦਾ ਕਿਸੇ ਨੂੰ ਛੇੜ ਕੇ ਲੰਘਣਾ, ਕਿਸੇ ਨੂੰ ਕਿਸੇ ਕੋਈ ਮੰਨ ਲਓ ਦੁੱਖ ਦੀ ਅਵਸਥਾ ਦੇ ਵਿੱਚ ਹੈ ਤਾਂ ਉਸਨੂੰ ਹੋਰ ਦੁਖੀ ਕਰਕੇ ਲੰਘਣਾ, ਜਾਣ ਜਾਣ ਲੰਘੇ ਸਾਡੀ ਬੀਹੀ ਨੂੰ ਚਿੜਾ ਕੇ ਵੇ, ਲੱਥੇ ਉਹਦਾ ਵੀ ਸੁਹਾਗ ਦਾ ਵੇ ਕੋਕਾ। ਮੁਟਿਆਰ ਕਹਿੰਦੀ ਹੈ ਕਿ ਰੱਬ ਕਰੇ ਉਹਦੇ ਵੀ ਸੁਹਾਗ ਦਾ ਕੋਕਾ ਉੱਤਰ ਜਾਵੇ, ਕਹਿਣ ਦਾ ਭਾਵ ਉਸਦਾ ਵੀ ਪਤੀ ਮਰ ਜਾਵੇ, ਕੋਕਾ ਵੇ ਵੀਰਾ ਬਣ ਜਾ ਰਿਹਾ। ਸੋ ਇਹਦੇ ਵਿੱਚ ਕਾਰਨ ਕੀ ਹੈ ਇਹ ਲਿਖਣ ਦਾ, ਕਿਉਂਕਿ ਸਾਡੇ ਜਿਹੜੀ ਜਿਹੜੀ ਕਾਨੂੰਨੀ ਵਿਵਸਥਾ ਹੈ ਜਿਹੜੀ ਕਵੀ ਸੰਤ ਰਾਮ ਉਦਾਸੀ ਨੇ ਉਸ ਦੇ ਉੱਪਰ ਵਿਅੰਗ ਕੀਤਾ ਇੱਕ, ਇਹ ਜਿਹੜੀ ਲਿਖੀਆਂ ਹੋਈਆਂ ਸਤਰਾਂ ਵੀ ਇੰਨਾ ਮਤਲਬ ਉਹ ਉਸ ਕੁੜੀ ਦੇ ਅੰਦਰ ਕੀ ਇੰਨਾ ਹੀ ਮਤਲਬ ਉਹ ਇੰਨਾ ਗਲਤ ਸੋਚਦੀ ਹੈ ਉਹ, ਨਹੀਂ ਇਸ ਤਰ੍ਹਾਂ ਨਹੀਂ ਹੈ, ਕਿਉਂਕਿ ਕਾਨੂੰਨ ਹੈ ਜਿਹੜਾ ਉਹ ਅਮੀਰਾਂ ਦੇ ਵੱਸ ਪਿਆ ਹੋਇਆ, ਇਸ ਕਰਕੇ ਅਮੀਰਾਂ ਦੇ ਨੂੰਹ ਦੀ ਗੱਲ ਕੀਤੀ ਹੈ। ਗਰੀਬਾਂ ਦਾ, ਗਰੀਬ ਬੰਦੇ ਦਾ ਕੋਈ ਕਾਨੂੰਨ ਨਹੀਂ ਹੁੰਦਾ, ਗਰੀਬ ਬੰਦਾ ਉਹਨਾਂ ਦਾ ਤਾਂ ਉਸ ਵਿਚਾਰੀ ਦਾ ਤਾਂ ਭਰਾ ਮਰ ਗਿਆ, ਕਾਨੂੰਨੀ ਵਿਵਸਥਾ ਦੇ ਕਾਰਨ ਸੰਘਰਸ਼ ਕਰਦਾ ਹੋਇਆ ਮਰ ਗਿਆ, ਅਤੇ ਉਹ ਹੀ ਕਾਨੂੰਨ ਹੈ ਜਿਹੜਾ ਦੂਜੇ ਪਾਸੇ ਜਿਹੜੇ ਅਮੀਰ ਲੋਕ ਹੈ ਜਿਹੜੇ ਜ਼ੁਲਮ ਕਰਨ ਵਾਲੇ ਲੋਕ ਹੈ ਉਹਨਾਂ ਦਾ ਸਾਥ ਦਿੰਦਾ। ਇਸ ਕਰਕੇ ਉਸਨੇ ਆਪਣੀ ਇੱਕ ਇਹਦੇ ਵਿੱਚ ਇੱਕ ਇੱਛਾ ਪ੍ਰਗਟ ਕੀਤੀ ਆ ਉਸ ਮੁਟਿਆਰ ਨੇ, ਰਾਠਾਂ ਦੀ ਨੂੰ ਰੋਜ਼ ਰੱਤਾ ਚੂੜਾ ਛਿਣਕਾ ਕੇ ਵੇ, ਜਾਣ ਜਾਣ ਲੰਘੇ ਸਾਡੀ ਬੀਹੀ ਨੂੰ ਚੜਾ ਕੇ ਵੇ, ਲੱਥੇ ਉਹਦਾ ਵੀ ਸੁਹਾਗ ਦਾ ਵੇ ਕੋਕਾ, ਕੋਕਾ ਵੇ ਵੀਰਾ ਬਣ ਜਾ ਰਿਹਾ। ਫੇਰ ਸਾਡੇ ਪਿੰਡਾਂ 'ਚੋਂ ਨਿਰਾਸ਼ਾ ਨਾ ਤੂੰ ਜਾਏਗਾ, ਚੂੜੀਆਂ ਦੇ ਨਾਲ ਜਦੋਂ ਚਾਕੂ ਵੀ ਲਿਆਏਗਾ। ਹੁਣ ਉਹ ਮੁਟਿਆਰ ਉਸ ਵਣਜਾਰੇ ਨੂੰ ਕਹਿੰਦੀ ਹੈ ਕਿ ਤੂੰ ਸਾਡੇ ਪਿੰਡ ਦੇ ਵਿੱਚੋਂ ਨਿਰਾਸ਼ ਨਹੀਂ ਜਾਏਗਾ, ਨਿਰਾਸ਼ਾ ਜਾਊਗਾ ਜਦੋਂ ਕੋਈ ਉਸਦੀ ਚੀਜ਼ ਕੋਈ ਵਸਤੂ ਕੋਈ ਲਏਗਾ ਨਾ, ਖਰੀਦੇਗਾ ਨਾ, ਤਾਂ ਫਿਰ ਉਹ ਨਿਰਾਸ਼ ਜਾਏਗਾ। ਪਰ ਉਹ ਕੀ ਕਹਿੰਦੀ ਆ ਮੁਟਿਆਰ, ਤੂੰ ਨਿਰਾਸ਼ ਨਹੀਂ ਜਾਏਗਾ ਚੂੜੀਆਂ ਦੇ ਨਾਲ ਜਦੋਂ ਚਾਕੂ ਵੀ ਲਿਆਏਗਾ, ਜਦੋਂ ਚੂੜੀਆਂ ਦੇ ਨਾਲ ਚਾਕੂ ਵੀ ਲੈ ਕੇ ਆਏਗਾ। ਹੁਣ ਇੱਥੇ ਚੂੜੀਆਂ ਜਿਹੜੀਆਂ ਉਹ ਇੱਕ ਤਰ੍ਹਾਂ ਦੀ ਕਹਿ ਲਓ ਤੁਸੀਂ ਗੁਲਾਮੀ ਦਾ ਪ੍ਰਤੀਕ ਹੈ, ਚੂੜੀਆਂ ਬਈ ਹੱਥਾਂ ਦੇ ਵਿੱਚ ਚੂੜੀਆਂ ਪਾ ਕੇ ਬੈਠ ਜਾਣਾ, ਇਹਦਾ ਮਤਲਬ ਹੈ ਵੀ ਗੁਲਾਮੀ ਦਾ ਪ੍ਰਤੀਕ ਹੈ। ਹੁਣ ਉਹ ਜਿਹੜੀ ਮੁਟਿਆਰ ਹੈ ਉਹ ਗੁਲਾਮੀ ਤੋਂ ਆਜ਼ਾਦੀ ਵੱਲ ਜਾਣਾ ਚਾਹੁੰਦੀ ਹੈ, ਇਸ ਕਰਕੇ ਉਹ ਚਾਕੂ ਦੀ ਮੰਗ ਕਰ ਰਹੀ ਹੈ, ਚੂੜੀਆਂ ਦੇ ਨਾਲ ਜਦੋਂ ਚਾਕੂ ਵੀ ਲਿਆਏਗਾ। ਚਾਕੂ ਇੱਕ ਹਥਿਆਰ, ਕਹਿਣ ਦਾ ਭਾਵ ਕੀ ਹੈ ਕਿ ਸੰਘਰਸ਼ ਹੈ ਜਿਹੜਾ ਉਹ ਹਥਿਆਰਾਂ ਤੋਂ ਬਿਨਾਂ ਨਹੀਂ ਹੋ ਸਕਦਾ। ਕੀ ਕਹਿੰਦਾ, ਚੂੜੀਆਂ ਦੇ ਨਾਲ ਜਦੋਂ ਚਾਕੂ ਵੀ ਲਿਆਏਗਾ, ਚਾਕੂ ਤੋਂ ਭਾਵ ਹੈ ਵੀ ਸੰਘਰਸ਼ ਕਰਨਾ ਸ਼ੁਰੂ ਕਰਨਾ, ਸੰਘਰਸ਼ ਹਥਿਆਰਾਂ ਤੋਂ ਬਿਨਾਂ ਨਹੀਂ ਹੁੰਦਾ। ਚੂੜੀਆਂ ਦੇ ਨਾਲ ਜਦੋਂ ਚਾਕੂ ਵੀ ਲਿਆਏਗਾ, ਜਦੋਂ ਸਾਡੀ ਅਵਸਥਾ ਜਿਹੜੀ ਉਹ ਸੰਘਰਸ਼ਮਈ ਹੋ ਜਾਵੇਗੀ। ਕਹਿਣ ਦਾ ਭਾਵ ਕੀ ਹੈ ਕਿ ਇੱਥੇ ਮੁਟਿਆਰ ਹੈ ਜਿਹੜੀ ਉਸ ਵਣਜਾਰੀ ਨੂੰ ਕਹਿ ਰਹੀ ਹੈ ਕਿ ਚੂੜੀਆਂ ਦੇ ਨਾਲ ਜਦੋਂ ਚਾਕੂ ਵੀ ਲਿਆਏਗਾ, ਜਦੋਂ ਤੂੰ ਚੂੜੀਆਂ ਲੈ ਕੇ ਆਇਆ ਠੀਕ ਹੈ, ਪਰ ਉਸਦੇ ਨਾਲ ਜਦੋਂ ਚਾਕੂ ਵੀ ਲਿਆਏਗਾ, ਕਹਿਣ ਦਾ ਭਾਵ ਕਿ ਇਸ ਤਰ੍ਹਾਂ ਦਾ ਸੰਦੇਸ਼ ਲੈ ਕੇ ਆਏਗਾ ਜਿਹਦੇ ਨਾਲ ਕੀ ਹੋਊਗਾ, ਸਾਰੇ ਲੋਕ ਹੈ ਜਿਹੜੇ ਸੰਘਰਸ਼ ਕਰਨਗੇ ਅਤੇ ਗੁਲਾਮੀ ਦੇ ਵਿਰੁੱਧ ਆਪਣੀ ਆਵਾਜ਼ ਬੁਲੰਦ ਕਰਨਗੇ। ਅਸੀਂ ਪਾੜਨਾ ਕਾਨੂੰਨ ਦਾ ਵੇ ਖੋਖਾ, ਉਸ ਚਾਕੂ ਦੇ ਨਾਲ ਕੀ ਕਰਨਾ, ਅਸੀਂ ਪਾੜਨਾ ਕਾਨੂੰਨ ਦਾ ਵੇ ਖੋਖਾ। ਖੋਖਾ ਤੋਂ ਭਾਵ ਹੁੰਦਾ ਪਰਚਾ, ਉਸ ਕਾਨੂੰਨ ਦਾ ਪਰਚਾ ਜਿਹੜਾ ਸਾਨੂੰ ਗੁਲਾਮੀ ਵੱਲ ਖਿੱਚ ਕੇ ਜਾ ਰਿਹਾ, ਖਿੱਚ ਕੇ ਲਿਜਾ ਰਿਹਾ, ਜਿਹੜਾ ਸਾਨੂੰ ਗੁਲਾਮ ਮਹਿਸੂਸ ਕਰਵਾਉਂਦਾ ਕਿ ਅਸੀਂ ਗੁਲਾਮ ਹਾਂ, ਅਸੀਂ ਉਸ ਕਾਨੂੰਨ ਦਾ ਖੋਖਾ, ਉਸ ਕਾਨੂੰਨ ਦਾ ਪਰਚਾ ਅਸੀਂ ਪਾੜਨਾ ਹੈ। ਇਸ ਕਰਕੇ ਸੰਘਰਸ਼ ਹੈ ਜਿਹੜਾ ਜ਼ਰੂਰੀ ਹੈ, ਖੋਖਾ ਵੇ ਵੀਰਾ ਬਣ ਜਾ ਰਿਹਾ।
ਸੋ ਇਸ ਕਵਿਤਾ ਇਹ ਜਿਹੜੀ ਕਵਿਤਾ ਜਿਹੜੀ ਇਹ ਸੰਘਰਸ਼ੀ ਘੋਲ ਨੂੰ ਲੈ ਕੇ ਲਿਖੀ ਗਈ ਹੈ ਜਿਹਦੇ ਵਿੱਚ ਇੱਕ ਮੁਟਿਆਰ ਵਣਜਾਰੇ ਨੂੰ ਸੰਬੋਧਨ ਕਰਦੀ ਹੈ ਜਿਹਦੇ ਭਰਾ ਦੀ ਸੰਘਰਸ਼ੀ ਘੋਲ ਦੇ ਵਿੱਚ ਮ੍ਰਿਤਿਊ ਹੋ ਜਾਂਦੀ ਹੈ ਸੋ ਇਹ ਜਿਹੜੀਆਂ ਸਾਰੀਆਂ ਸਤਰਾਂ ਜਿਹੜੀਆਂ ਪੂਰੀ ਕਵਿਤਾ ਜਿਹੜੀ ਇਹ ਮੈਂ ਸਾਰੀ ਇੱਕ ਵਾਰ ਫਿਰ ਦੁਬਾਰੇ ਪੜ੍ਹ ਦਿੰਦਾ ਤੁਹਾਨੂੰ ਫਿਰ ਦੁਬਾਰੇ ਗੱਲਾਂ ਜਿਹੜੀਆਂ ਯਾਦ ਆ ਜਾਣਗੀਆਂ ਸਾਡੀ ਬੀਹੀ ਵਿੱਚ ਚੂੜੀਆਂ ਦਾ ਹੋਕਾ ਦੇਈ ਨਾ ਵੀਰਾ ਬਣ ਜਾ ਰਿਹਾ ਸਾਡੇ ਪਿੰਡਾਂ 'ਚ ਤਾਂ ਸਾਉਣ 'ਚ ਵੀ ਸੋਕਾ ਸੋਕਾ ਵੇ ਵੀਰਾ ਬਣ ਜਾ ਰਿਹਾ ਦੇਹਲੀਆਂ 'ਚ ਬੈਠੀ ਮੇਰੇ ਵੀਰ ਦੀ ਮਕਾਨ ਵੇ ਆਈਆਂ ਕੁੜਮੱਤਾਂ ਮੇਰੀ ਭਾਬੀ ਨੂੰ ਵਰਾਣ ਵੇ ਜਿਹਦੇ ਚਾਵਾਂ ਦਾ ਵੇ ਹੋ ਗਿਆ ਏ ਟੋਕਾ ਟੋਕਾ ਵੇ ਵੀਰਾ ਬਣ ਜਾ ਰਿਹਾ ਤੀਆਂ ਦਾ ਤਿਉਹਾਰ ਭਾਈਆਂ ਸਿਰ 'ਤੇ ਮਨਾਈ ਦਾ ਐਵੇਂ ਸਾਥੋਂ ਵੰਗਾਂ ਕੋਲੋਂ ਗੁੱਟ ਨਹੀਂ ਭਲਾਈ ਦਾ ਤੂੰ ਕੀ ਜਾਣਦਾ ਏ ਭੱਲਿਆ ਵੇ ਲੋਕਾਂ ਲੋਕਾਂ ਵੇ ਵੀਰਾ ਬਣ ਜਾ ਰਿਹਾ ਰਾਠਾਂ ਦੀ ਨੂੰ ਰੋਜ਼ ਰੱਤਾ ਚੂੜਾ ਛਿਣਕਾ ਕੇ ਵੇ ਜਾਣ ਜਾਣ ਲੰਘੇ ਸਾਡੀ ਬੀਹੀ ਨੂੰ ਚਿੜਾ ਕੇ ਵੇ ਲੱਥੇ ਉਹਦਾ ਵੀ ਸੁਹਾਗ ਦਾ ਵੇ ਕੋਕਾ ਕੋਕਾ ਵੇ ਵੀਰਾ ਬਣ ਜਾ ਰਿਹਾ ਫੇਰ ਸਾਡੇ ਪਿੰਡਾਂ 'ਚੋਂ ਨਿਰਾਸ਼ਾ ਨਾ ਤੂੰ ਜਾਏਗਾ ਚੂੜੀਆਂ ਦੇ ਨਾਲ ਜਦੋਂ ਚਾਕੂ ਵੀ ਲਿਆਏਗਾ ਅਸੀਂ ਪਾੜਨਾ ਕਾਨੂੰਨ ਦਾ ਵੇ ਖੋਖਾ ਖੋਖਾ ਵੇ ਵੀਰਾ ਬਣ ਜਾ ਰਿਹਾ ਸੋ ਪਿਆਰੇ ਵਿਦਿਆਰਥੀਓ ਸੰਤ ਰਾਮ ਉਦਾਸੀ ਜੀ ਦੀ ਜਿਹੜੀ ਪਹਿਲੀ ਕਵਿਤਾ ਆਪਣੀ ਪੁਸਤਕ ਦੇ ਵਿੱਚ ਦੇ ਰੱਖੀ ਹੈ ਚੂੜੀਆਂ ਦਾ ਹੋਕਾ ਉਹ ਆਪਣੀ ਸਮਾਪਤ ਹੋ ਚੁੱਕੀ ਹੈ ਜੀ ਅਗਲੀ ਕਵਿਤਾ ਲੈ ਕੇ ਜਲਦੀ ਤੁਹਾਡੇ ਸਾਹਮਣੇ ਰੂਬਰੂ ਹੁੰਦਾ ਜੀ ਸਤਿ ਸ਼੍ਰੀ ਅਕਾਲ